ਅੱਜ ਭਾਰਤ ਬੰਦ ਦਾ ਸੱਦਾ ਕਿਸਾਨਾਂ ਵੱਲੋਂ ਦਿੱਤਾ ਗਿਆ ਹੈ। ਇਹ ਕਿਸਾਨ ਦਿੱਲੀ ਦੇ ਸਾਰੀਆਂ ਸਰਹੱਦਾਂ ਤੇ ਡਟੇ ਹੋਏ ਨੇ। ਉਹਨਾਂ ਦੀ ਇੱਕੋ ਹੀ ਮੰਗ ਹੈ ਕਿ ਜਿਹੜੇ ਕੇਂਦਰ ਸਰਕਾਰ ਵੱਲੋਂ ਇਹ ਕਿਸਾਨਾਂ ਦੇ ਵਿਰੁੱਧ ਕਾਲੇ ਕਾਨੂੰਨ ਬਣਾਏ ਗਏ ਨੇ ਤਿੰਨ, ਉਹਨਾਂ ਨੂੰ ਰੱਦ ਕਰੋ। ਕੋਈ ਵੀ ਮੰਗ ਹੋਰ ਉਹਨਾਂ ਦੀ ਨਹੀਂ ਹੈ, ਰੱਦ ਕਰਨ ਦੀ ਇੱਕੋ ਹੀ ਮੰਗ ਹੈ। ਕਿਉਂਕਿ ਪਹਿਲਾਂ ਵੀ ਤੁਸੀਂ ਦੇਖਿਆ ਹੋਣਾ ਮੀਟਿੰਗਾਂ ਦਾ 4-5 ਦੌਰ ਦਾ ਚੱਲ ਚੁੱਕਾ ਔਰ ਹੁਣ ਅਗਲੀ ਮੀਟਿੰਗ ਕੱਲ ਹੋਣ ਵਾਲੀ ਹੈ 9 ਤਰੀਕ ਨੂੰ। ਉਸ ਤੋਂ ਪਹਿਲਾਂ ਕਿਸਾਨਾਂ ਨੇ ਪੂਰਾ ਦਬਾਅ ਪਾ ਦਿੱਤਾ ਕੇਂਦਰ ਸਰਕਾਰ ਤੇ, ਦੱਸ ਦਿੱਤਾ ਕਿ ਅਸੀਂ ਪੂਰਾ ਭਾਰਤ ਬੰਦ ਵੀ ਕਰਾ ਸਕਦੇ ਹਾਂ ਅਗਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਗਈਆਂ। ਉਹਦੇ ਚੱਲਦਿਆਂ ਅੱਜ ਤੁਸੀਂ ਦੇਖ ਸਕਦੇ ਹੋ ਪੂਰੇ ਦੇਸ਼ ਦੇ ਵਿੱਚ ਸਾਰੀਆਂ ਸਟੇਟਾਂ ਦੇ ਵਿੱਚ ਕਿਸਾਨਾਂ ਨੂੰ ਸਮਰਥਨ ਮਿਲ ਰਿਹਾ, ਪੂਰਾ ਵਰਗ ਸਮਰਥਨ ਕਰ ਰਿਹਾ, ਚਾਹੇ ਉਹ ਉਦਯੋਗਪਤੀ ਨੇ, ਚਾਹੇ ਉਹ ਟਰਾਂਸਪੋਰਟਰ ਨੇ, ਚਾਹੇ ਹਰ ਵਰਗ ਹੈ, ਚਾਹੇ ਸਿਆਸੀ ਪਾਰਟੀਆਂ ਵੀ ਆ। ਸਿਆਸੀ ਪਾਰਟੀਆਂ ਤਾਂ ਇਸ ਅੰਦੋਲਨ 'ਤੇ ਆਪਣਾ ਰੋਟੀਆਂ ਤਾਂ ਸੇਕ ਰਹੀਆਂ, ਪਰ ਕਿਸਾਨਾਂ ਨੇ ਸਿਆਸੀ ਪਾਰਟੀਆਂ ਦੇ ਨੇਤਾਵਾਂ ਨੂੰ ਅੱਡ ਰੱਖਿਆ ਹੋਇਆ। ਹਾਲਾਂਕਿ ਕਾਂਗਰਸ ਦੇ ਬਹੁਤ ਸਾਰੇ ਨੇਤਾ ਐਸੇ ਨੇ ਜਿਹੜੇ ਕਿ ਇਹ ਦਾਅਵਾ ਕਰ ਰਹੇ ਨੇ ਕਿ ਅਸੀਂ ਕਿਸਾਨੀ ਅੰਦੋਲਨ ਨੂੰ ਜਿਹੜਾ ਕਾਮਯਾਬ ਕਰਾਂਗੇ, ਉਹਨਾਂ ਦੇ ਹੱਕ ਦਵਾ ਕੇ ਰਹਾਂਗੇ। ਅੱਜ ਗੱਲ ਕਰਾਂਗੇ ਪੰਜਾਬ ਦੀ। ਪੰਜਾਬ ਦਾ ਜਿਹੜਾ ਕਿਸਾਨ ਹੈ ਪੂਰਾ ਅੱਜ ਦੇਸ਼ ਦੇ ਵਿੱਚ ਅੰਦੋਲਨ ਕਰ ਰਿਹਾ ਔਰ ਉਹਨਾਂ ਨੂੰ ਸਮਰਥਨ ਵੀ ਮਿਲਿਆ। ਉਸ ਸਮਰਥਨ ਵਿੱਚ ਅਸੀਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ, ਖਾਸ ਕਰਕੇ ਮਹਾਨਗਰ ਲੁਧਿਆਣਾ ਦੀਆਂ। ਤੁਸੀਂ ਦੇਖੋ ਹਰ ਏਰੀਏ ਦੇ ਵਿੱਚ ਪੂਰਾ, ਚਾਹੇ ਉਹ ਸ਼ੌਪਕੀਪਰ ਨੇ, ਚਾਹੇ ਹੋਰ ਵੀ ਵਰਗ ਹੈ, ਸਾਰਿਆਂ ਨੇ ਸਮਰਥਨ ਕੀਤਾ ਕਿਸਾਨਾਂ ਦੇ ਹੱਕ ਵਿੱਚ। ਆਓ ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ। ਮੋਦੀ ਦੀ ਮਕਾਨ ਲਾਉਣ ਵਾਸਤੇ ਇਕੱਠੇ ਹੋਏ ਆ ਕਿਉਂਕਿ ਇਹ ਬਹੁਤ ਜ਼ਰੂਰੀ ਸੀ। ਅੱਜ 8 ਦਸੰਬਰ 2020 ਪੂਰੇ ਦੇਸ਼ ਭਾਰਤ ਜਿਹੜਾ ਕਿਸਾਨਾਂ ਦੇ ਲਈ ਬੰਦ ਹੈ। ਲੁਧਿਆਣਾ ਜਾਮਾ ਮਸਜਿਦ ਤੋਂ ਇਤਿਹਾਸਿਕ ਰੋਸ ਮਾਰਚ ਜਿਹੜਾ ਸ਼ਹਿਰ ਦੇ ਵਿੱਚ ਚੱਲ ਰਿਹਾ ਕੇਂਦਰ ਸਰਕਾਰ ਦੇ ਖਿਲਾਫ਼। ਬੇਨਤੀ ਹੈ ਮੋਦੀ ਸਰਕਾਰ ਨੂੰ ਕਿ ਆਜ਼ਾਦ ਭਾਰਤ ਦੇ ਵਿੱਚ ਕਿਸਾਨਾਂ ਨੂੰ ਗੁਲਾਮ ਬਣਾਉਣ ਵਾਲੇ ਤਿੰਨੋਂ ਆਰਡੀਨੈਂਸ ਜਿਹੜੇ ਉਹ ਕੈਂਸਲ ਕੀਤੇ ਜਾਣਗੇ। ਮਤਲਬ ਵੱਧ ਦੇ ਕਾਲ ਸੇ ਅੱਜ ਸ਼੍ਰੋਮਣੀ ਅਕਾਲੀ ਦਲ ਲੁਧਿਆਣਾ ਜੱਥੇ ਵੱਲੋਂ ਪੂਰੇ ਤਰੀਕੇ ਦੇ ਨਾਲ ਅੱਜ ਬੰਦ ਕਰਨ ਦੇ ਵਾਸਤੇ ਅੱਜ ਧਰਨੇ 'ਤੇ ਬੈਠੇ ਆ। ਮੈਂ ਸਮਝਦਾ ਸਾਡੀ ਹੰਕਾਰੀਆਂ ਨਾਲ ਲੜਾਈ ਹੈ, ਹੰਕਾਰੀਆਂ ਨਾਲ ਹਮੇਸ਼ਾ ਜਦੋਂ ਹੰਕਾਰ ਮਾਰਿਆ ਹਉਮੈ ਦੀਰਘ ਰੋਗ ਹੈ ਅਤੇ ਪਰਮਾਤਮਾ ਕਰੂਗਾ ਕਿਸਾਨਾਂ ਦੇ ਜਿਹੜੇ ਅੰਨਦਾਤਾ ਉਹਨਾਂ ਦੇ ਲੜਾਈ ਦੇ ਵਿੱਚ ਅੱਜ ਸਮੁੱਚਾ ਹਿੰਦੁਸਤਾਨ ਹੀ ਸਮੁੱਚੀ ਦੁਨੀਆ 'ਚ ਲੱਗੀ ਹੋਈ ਹੈ ਅਤੇ ਮੈਂ ਸਮਝਦਾ ਆਉਣ ਵਾਲੇ ਟਾਈਮ 'ਚ ਜਿੱਥੇ ਜਿੱਤ ਪ੍ਰਾਪਤ ਹੋਊਗੀ ਤਾਂ ਹੰਕਾਰੀਆਂ ਦਾ ਜਿਹੜਾ ਚੂਰ ਵੀ ਹੋਊਗਾ, ਜਿਹੜਾ ਚੱਕਣਾ ਚੂਰ ਹੋਊਗਾ, ਤਾਂ ਆਉਣ ਵਾਲੇ ਟਾਈਮ ਦੇ ਵਿੱਚ ਕਿਸਾਨੀ ਹੋਰ ਅੱਗੇ ਵਧੂਗੀ ਅਤੇ ਲੋਕਾਂ ਦੇ ਵਿੱਚ ਜਿਹੜੇ ਪੰਜਾਬੀਆਂ ਨੂੰ ਨਸ਼ੇੜੀ ਕਹਿੰਦੇ ਸੀ, ਅੱਜ ਮੈਂ ਸਮਝਦਾ ਕਿ ਪੰਜਾਬੀ ਦੀ ਜਿਹੜੀ ਚੜ੍ਹਦੀ ਕਲਾ 'ਚ ਸਾਰਾ ਦੁਨੀਆ ਦੇਖ ਰਹੀ ਹੈ ਅਤੇ ਸਾਰੇ ਦੁਨੀਆ ਸਲਾਮ ਕਰ ਰਹੀ ਹੈ ਇਸ ਗੱਲ। ਅੱਜ ਸਮੁੱਚੇ ਹਿੰਦੁਸਤਾਨ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਬੰਦ ਦੀ ਕਾਲ ਦਿੱਤੀ ਗਈ ਹੈ। ਇਹ ਕਾਲ ਨੂੰ ਸਫਲ ਕਰਨ ਵਾਸਤੇ ਅੱਜ ਸਾਰਾ ਸੰਸਾਰ, ਸਾਰਾ ਹਿੰਦੁਸਤਾਨ ਪੰਬਾਂ ਭਾਰ, ਕਿਉਂਕਿ ਹਿੰਦੁਸਤਾਨ ਦੇ ਲੋਕਾਂ ਨੂੰ ਸਮਝ ਆ ਗਈ ਹੈ ਕਿ ਜਿਹੜੇ ਕਾਲੇ ਕਾਨੂੰਨ ਬਣਾਏ ਗਏ ਨੇ ਇਹ 5-7 ਪਰਿਵਾਰਾਂ ਨੂੰ ਲਾਭ ਦੇਣ ਵਾਸਤੇ ਅਤੇ 130 ਕਰੋੜ ਹਿੰਦੁਸਤਾਨ ਨਿਵਾਸੀਆਂ ਨੂੰ ਨੁਕਸਾਨ ਦੇਣ ਵਾਸਤੇ। ਇਸ ਕਰਕੇ ਅੱਜ ਹਿੰਦੁਸਤਾਨ ਦੇ ਸਾਰੇ ਭਾਰਤ ਵਾਸੀ ਜਿੰਨੇ ਵੀ ਨੇ ਉਹ ਇਹ ਕਾਨੂੰਨਾਂ ਦੇ ਖਿਲਾਫ਼ ਸੜਕਾਂ 'ਤੇ ਆ ਗਏ ਨੇ, ਸੜਕਾਂ ਬੰਦ ਕਰਤੀਆਂ, ਕਾਰੋਬਾਰ ਬੰਦ ਕਰ ਦਿੱਤੇ ਨੇ, ਉਹਨਾਂ ਨੂੰ ਆਪਣਾ ਧੁੰਦਲਾ ਭਵਿੱਖ ਦੇਖਣ ਲੱਗ ਗਿਆ। ਇਸ ਕਰਕੇ ਅੱਜ ਦੇਸ਼ ਵਾਸੀਆਂ ਨੇ ਫੈਸਲਾ ਕਰ ਲਿਆ ਕਿ ਇਹ ਕਾਲੇ ਕਾਨੂੰਨ ਬੰਦ ਕਰਾ ਕੇ ਵਾਪਸ ਕਰਾ ਕੇ ਅਸੀਂ ਸਾਹ ਲੈਣਾ। ਇਸ ਕਰਕੇ ਅੱਜ ਦਾ ਜਿਹੜਾ ਧਰਨਾ ਅੱਜ ਸਾਰੇ ਸੰਸਾਰ ਵਿੱਚ, ਸਾਰੇ ਹਿੰਦੁਸਤਾਨ 'ਚ ਚੱਲ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਕਿਸਾਨ ਯੂਨੀਅਨ ਦੇ ਸੱਦੇ 'ਤੇ ਜੋ ਬੰਦ ਦਾ ਕਾਲ ਦਿੱਤੀ ਗਈ ਹੈ ਸਮੁੱਚੇ ਮੁਸਲਮਾਨ ਭਾਈਚਾਰੇ ਵੱਲੋਂ, ਜਿੱਥੇ ਸ਼ਹਿਰ ਦੀਆਂ ਵੱਖ ਵੱਖ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਇਹ ਜੋ ਧਰਨਾ ਕਾਮਯਾਬ ਕਰਨ ਲਈ ਇਹਨਾਂ ਨੇ ਉਪਰਾਲਾ ਕੀਤਾ, ਮੈਂ ਇਹਨਾਂ ਸਾਰੀ ਜਥੇਬੰਦੀਆਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਸਾਡੇ ਨਾਲ ਮੋਢਾ ਜੋੜਨ ਲਈ ਕਿਸਾਨ ਭਾਈਚਾਰੇ ਦੀ ਏਕਤਾ ਦਾ ਸਬੂਤ ਦਿੱਤਾ ਹੈ। ਇਹਨਾਂ ਨੇ ਅੱਜ ਨਹੀਂ, ਇਤਿਹਾਸ ਵੀ ਗਵਾਹ ਹੈ, ਜਦੋਂ ਵੀ ਕਿਤੇ ਸਮੇਂ ਤੇ ਕਿਸੇ ਦੀ ਲੋੜ ਪਈ ਇਹ ਭਾਈਚਾਰੇ ਨੇ ਸਾਡੇ ਨਾਲ ਇਕੱਠੇ ਹੋਏ। ਜਦੋਂ ਕਿ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦੀਆਂ ਨੀਹਾਂ ਵਿੱਚ ਚੜਿਆ ਗਿਆ, ਨਵਾਬ ਮਲੇਰਕੋਟਲਾ ਨੇ ਹਾਂ ਦਾ ਨਾਰਾ ਮਾਰਿਆ ਗਿਆ, ਅੱਜ ਇਹਨਾਂ ਨੇ ਵੀ ਜਾਮਾ ਮਸਜਿਦ ਇਮਾਮ ਸਾਹਿਬ ਦੇ ਉਹਨਾਂ ਨੇ ਸਮੁੱਚੇ ਹੀ ਭਾਈਚਾਰੇ ਨੇ ਹਾਂ ਦਾ ਨਾਰਾ ਮਾਰਨ ਲਈ ਕਿਸਾਨ ਜਥੇਬੰਦੀਆਂ ਦੇ ਸਹਿਯੋਗ ਲਈ ਸਾਡੇ ਨਾਲ ਖੜ੍ਹੇ ਹਨ। ਮੈਂ ਇਹਨਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ ਜੋ ਇਹਨਾਂ ਨੇ ਉਪਰਾਲਾ ਕੀਤਾ ਹੈ। ਅੱਜ ਸਾਡੇ ਦੇਸ਼ ਦੇ ਅੰਨਦਾਤਾ ਕਿਸਾਨਾਂ ਵੱਲੋਂ ਭਾਰਤ ਬੰਦ ਦੀ ਜਿਹੜੀ ਕਾਲ ਦਿੱਤੀ ਗਈ ਹੈ ਉਹਦੇ ਸੰਬੰਧ ਵਿੱਚ ਅਸੀਂ ਅੱਜ ਜ਼ਿਲ੍ਹਾ ਅਕਾਲੀ ਜਥਾ ਲੁਧਿਆਣਾ ਸ਼ਹਿਰ ਦੇ ਪ੍ਰਧਾਨ
ਸਰਦਾਰ ਰਣਜੀਤ ਸਿੰਘ ਢਿੱਲੋਂ ਦੀ ਅਗਵਾਈ ਦੇ ਵਿੱਚ ਇਹਦੇ ਧਰਨੇ ਤੇ ਬੈਠੇ ਆ। ਮੈਂ ਸਮਝਦਾ ਕਿ ਜਿਹੜੀ ਲੜਾਈ ਕਿਸਾਨਾਂ ਦੇ ਨਾਲ ਸ਼ੁਰੂ ਕੀਤੀ ਗਈ ਹੈ ਕਿਸਾਨਾਂ ਦੀ, ਇਹਦੇ ਵਿੱਚ ਹਰ ਹਾਲਤ ਵਿੱਚ ਜਿੱਤ ਹੋਏਗੀ। ਇਸ ਕੇਂਦਰ ਦੀ ਜਿਹੜੀ ਸਰਕਾਰ ਹੈ ਜਿਹੜੀ ਐਡੀ ਹੱਡ ਧਰਮੀ ਅਤੇ ਐਡਾ ਹੰਕਾਰ ਲੈ ਕੇ ਚੱਲ ਰਹੀ ਹੈ, ਉਸ ਦਾ ਹੰਕਾਰ ਟੁੱਟੇਗਾ। ਤੋ ਅਸੀਂ, ਮੈਂ ਸਮਝਦਾ ਕਿ ਦੇਸ਼ ਦਾ ਬੱਚਾ ਬੱਚਾ ਅੱਜ ਕਿਸਾਨਾਂ ਦੇ ਨਾਲ ਹੈ ਅਤੇ ਇਸ ਲੜਾਈ ਨੂੰ ਜਿੱਤ ਤੱਕ ਅਸੀਂ ਇਹ ਜਿਹੜੀ ਲੜਾਈ ਨੂੰ ਰਕਮ। ਮੋਦੀ ਦੇ ਬਣਾਏ ਹੋਏ 3 ਕਾਲੇ ਕਾਨੂੰਨਾਂ ਦੇ ਖਿਲਾਫ ਅੱਜ ਪੂਰੇ ਭਾਰਤ ਵਿੱਚ ਬੰਦ ਦੀ ਕਾਲ ਦਿੱਤੀ ਗਈ ਹੈ, ਔਰ ਜਿਸ ਤਹਿਤ ਅੱਜ ਲੁਧਿਆਣਾ ਮੁਕੰਮਲ ਤੌਰ 'ਤੇ ਬੰਦ ਹੈ। ਸਾਰੇ ਬਾਜ਼ਾਰ, ਫੈਕਟਰੀਆਂ, ਵਪਾਰਕ ਅਦਾਰੇ, ਮਾਲ ਟੋਟਲ ਬੰਦ ਨੇ। ਅਕਾਲੀ ਦਲ ਵੱਲੋਂ ਇੱਥੇ ਸਮਰਾਲਾ ਚੌਂਕ ਵਿਖੇ ਚੱਕਾ ਜਾਮ ਧਰਨਾ ਲਗਾਇਆ ਹੈ, ਜਿਹਦੇ ਵਿੱਚ ਅਕਾਲੀ ਦਲ ਲੁਧਿਆਣਾ ਦੇ ਸਮੂਹ ਅਕਾਲੀ ਵਰਕਰ ਸਾਹਿਬਾਨ ਇੱਥੇ ਧਰਨੇ 'ਤੇ ਹਾਜ਼ਰ ਨੇ। ਅਸੀਂ ਅਪੀਲ ਕਰਾਂਗੇ ਕਿ ਮੋਦੀ ਸਰਕਾਰ ਕਿਸਾਨਾਂ ਦਾ ਜਿਹੜਾ ਰੋਹ ਹੈ ਉਹ ਸਮਝੇ, ਕਿਉਂਕਿ ਜਿਹੜੀਆਂ ਉਹਨਾਂ ਦੀਆਂ ਮੰਗਾਂ ਹੈ ਬਹੁਤ ਜਾਇਜ਼ ਨੇ। ਸਰਕਾਰਾਂ ਬਣਦੀਆਂ ਲੋਕਾਂ ਦੀ ਰੱਖਿਆ ਵਾਸਤੇ, ਲੋਕਾਂ ਦੇ ਵਿਕਾਸ ਲਈ, ਲੇਕਿਨ ਇਹ ਪਹਿਲੀ ਸਰਕਾਰ ਹੈ ਜਿਹੜੀ ਕਿ ਲੋਕ ਮਾਰੂ ਨੀਤੀਆਂ ਅਪਣਾ ਕੇ ਲੋਕਾਂ ਨੂੰ ਮਾਰਨ 'ਤੇ ਤੁਲੀ ਹੈ। ਔਰ ਮੋਦੀ ਸਰਕਾਰ ਨੂੰ ਇਹ ਸਮਝ ਲੈਣਾ ਚਾਹੀਦਾ ਹੈ ਕਿ ਪੰਜਾਬ ਦੇ ਲੋਕਾਂ ਦਾ ਜਿਹੜਾ ਇਤਿਹਾਸ ਹੈ ਇਹ ਪੰਜਾਬ ਗੁਰੂਆਂ ਪੀਰੀਆਂ ਦੀ ਧਰਤੀ ਹੈ, ਔਰ ਜੋ ਲੋਕ ਇਹ ਉਸ ਪੰਜਾਬ ਦੇ ਲੋਕ ਹਨ ਇਹ ਉਹਨਾਂ ਗੁਰੂਆਂ ਦੇ ਵਾਰਸ ਹਨ। ਔਰ ਅੱਜ ਉਹਨਾਂ ਨੇ ਦਿੱਲੀ ਜਾ ਕੇ ਐਨੀ ਠੰਡ ਵਿੱਚ ਜੋ ਸ਼ਾਂਤਮਈ ਧਰਨਾ ਦੇ ਰਹੇ ਨੇ, ਉਹ ਜਾਮ ਕਰ ਰਹੇ ਨੇ, ਉਹ ਇੱਕ ਮਿਸਾਲ ਹੈ। ਆਉਣ ਵਾਲੇ ਸਮੇਂ ਵਿੱਚ ਇਤਿਹਾਸ ਲਿਖਿਆ ਜਾਏਗਾ ਕਿ ਪੰਜਾਬ ਦੇ ਲੋਕਾਂ ਨੇ ਬਹੁਤ ਸ਼ਾਂਤਮਈ ਧਰਨਾ ਦੇ ਕੇ ਆਪਣੀਆਂ ਮੰਗਾਂ ਬਣਵਾਈਆਂ। ਔਰ ਇੱਥੇ ਦੱਸ ਦੇਣਾ ਚਾਹੁੰਦਾ, ਮੋਦੀ ਨੂੰ ਭਾਵੇਂ ਅੱਜ ਕੱਲ੍ਹ 2 ਦਿਨ ਰੋਕ ਕੇ, ਮਹੀਨਾ ਰੋਕ ਕੇ, ਇਹ ਮੰਗਾਂ ਮੰਨੀਆਂ ਪੈਣੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਹੈਗਾ ਸੈਂਟਰ ਸਰਕਾਰ ਮੋਦੀ ਸਾਹਿਬ ਦੁਆਰਾ ਕਿਸਾਨਾਂ ਦੇ ਵਿਰੁੱਧ ਦੇ ਵਿੱਚ ਜੋ ਇੱਕ ਕਿਸਾਨ ਆਰਡੀਨੈਂਸ ਕਾਨੂੰਨ ਪਾਸ ਕੀਤੇ ਗਏ ਨੇ, ਜਿਹੜੇ 3 ਕਾਨੂੰਨ ਪਾਸ ਕੀਤੇ ਗਏ ਨੇ, ਉਹਦੇ ਸੰਬੰਧ ਦੇ ਵਿੱਚ ਅੱਜ ਹਿੰਦੁਸਤਾਨ ਦਾ ਕਿਸਾਨ ਜਿਹੜਾ ਕਿ ਹਰ ਇੱਕ ਦੇਸ਼ ਦਾ ਢਿੱਡ ਭਰ ਰਿਹਾ, ਅੱਜ ਉਹਦੇ ਸੰਬੰਧ ਦੇ ਵਿੱਚ ਉਹ ਮੋਦੀ ਦਾ ਹੰਕਾਰ ਤੋੜਨ ਲਈ ਅੱਜ ਜਿਹੜੇ ਸਾਰੇ ਹਿੰਦੁਸਤਾਨ ਦੇ ਵਿੱਚ ਇੱਕ ਬੰਦ ਦਾ ਸੱਦਾ ਦਿੱਤਾ ਗਿਆ। ਸਾਡੇ ਲੁਧਿਆਣੇ ਦੇ ਵਿੱਚ ਇੱਥੇ ਸ਼੍ਰੋਮਣੀ ਅਕਾਲੀ ਦਲ ਅਤੇ ਵੱਖ ਵੱਖ ਜਥੇਬੰਦੀਆਂ ਵੱਲੋਂ ਵੀ ਧਰਨਾ ਲਾ ਜਾ ਰਿਹਾ, ਔਰ ਅਸੀਂ ਜਿੰਨੀ ਦੇਰ ਇਹ ਕਾਨੂੰਨ ਵਾਪਸ ਨਹੀਂ ਹੁੰਦਾ ਉਨੀ ਦੇਰ ਇਹ ਧਰਨੇ ਇਸੇ ਤਰ੍ਹਾਂ ਜਾਰੀ ਰਹਿਣਗੇ। ਧੰਨਵਾਦ ਜੀ। ਅੱਜ ਜਿਹੜੀ ਕੇਂਦਰ ਸਰਕਾਰ ਮੋਦੀ ਦੀ ਹੰਕਾਰੀ ਸਰਕਾਰ ਵੱਲੋਂ ਇਹ 3 ਜਿਹੜੇ ਕਾਲੇ ਆਰਡੀਨੈਂਸ ਪਾਸ ਕੀਤੇ ਗਏ ਕਿਸਾਨ ਵਿਰੋਧੀ, ਜਿਨ੍ਹਾਂ ਕਰਕੇ ਅੱਜ ਕਿਸਾਨ ਆਪਣੀ ਆਉਣ ਵਾਲੀ ਪੀੜ੍ਹੀਆਂ ਨੂੰ ਕੀ ਮੂੰਹ ਦਿਖਾਏਗਾ, ਮਰਨ ਦੇ ਕਿਨਾਰੇ ਸਰਕਾਰ ਪਹੁੰਚ ਜਾਏਗਾ ਜੇ ਕਾਲੇ ਕਾਨੂੰਨ ਅਨਾਊਂਸ ਹੋ ਗਏ ਹਨ। ਅਸੀਂ ਮੋਦੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਕਾਲੇ ਕਾਨੂੰਨ ਜਲਦ ਤੋਂ ਜਲਦ ਵਾਪਸ ਲੈ ਲਓ, ਨਹੀਂ ਤਾਂ ਜਿਹੜਾ ਅੱਜ ਪੰਜਾਬ 'ਚ ਚੱਲਿਆ ਸੰਘਰਸ਼ ਹੈ ਇਹ ਬਹੁਤ ਦੂਰ ਤੱਕ ਜਾਏਗਾ। ਇਹ ਸੰਘਰਸ਼ ਨੇ ਕਈ ਸਰਕਾਰਾਂ ਹਿਲਾ ਦੇਣੀਆਂ, ਤੁਹਾਨੂੰ ਇਹਦਾ ਸੱਟਾ ਭੁਗਤਣਾ ਪਏਗਾ। ਬਸ ਧੰਨਵਾਦ। ਧਰਨਾ ਜਿਹੜਾ ਅਸੀਂ ਮੋਦੀ ਦੇ ਕਾਲੇ ਕਾਨੂੰਨਾਂ ਦੇ ਖਿਲਾਫ਼ ਲਾ ਰਹੇ ਹਾਂ, ਕਿਉਂਕਿ ਮੋਦੀ ਦੇ ਕਾਲੇ ਕਾਨੂੰਨਾਂ ਦੇ ਖਿਲਾਫ਼ ਅਸੀਂ ਧਰਨਾ ਲਾ ਰਹੇ ਹਾਂ। ਸ਼੍ਰੋਮਣੀ ਅਕਾਲੀ ਦਲ ਵੱਲੋਂ ਅੱਜ ਅਸੀਂ ਜਿਹੜਾ ਇੱਥੇ ਬੰਦ ਕਰਕੇ ਸੜਕ ਜਾਮ ਕਰਕੇ ਅਸੀਂ ਮੋਦੀ ਸਾਹਿਬ ਨੂੰ ਜਿਤਾਉਣਾ ਚਾਹੁੰਦੇ ਹਾਂ ਕਿ ਮੋਦੀ ਸਾਹਿਬ ਤੁਸੀਂ ਬਹੁਤ ਭਾਰੀ ਗਲਤੀ ਕਰ ਲਈ ਹੈ, ਜਿਹੜੇ ਤੁਸੀਂ ਕਿਸਾਨਾਂ ਦੇ ਖਿਲਾਫ਼ ਜਿਹੜਾ ਕਾਨੂੰਨ ਬਣਾਇਆ ਹੈ ਇਹ ਬਹੁਤ ਹੀ ਗਲਤ ਹੈ, ਤੁਹਾਨੂੰ ਵਾਪਸ ਲੈਣਾ ਪੈਣਾ। ਜੇ ਤੁਸੀਂ ਸੋਚਦੇ ਹੋ ਕਿ ਇਹ ਪੰਜਾਬੀ ਲੋਕ ਡਰ ਜਾਣਗੇ, ਤੁਹਾਡੀ ਬਹੁਤ ਵੱਡੀ ਭੁੱਲ ਹੈ, ਕਿਉਂਕਿ ਅਸੀਂ ਉਸ ਟਾਈਮ ਨਹੀਂ ਡਰੇ ਜਦੋਂ ਸਾਡੇ ਸਿਰਾਂ ਦੇ ਮੁੱਲ ਪੈ ਰਹੇ ਸੀ, ਅਸੀਂ ਉਸ ਟਾਈਮ ਵੀ ਜਿੱਤੇ ਹਾਂ ਅਤੇ ਦਿਨੋਂ ਦਿਨ ਅਸੀਂ ਜਿੱਤਦੇ ਰਹਾਂਗੇ। ਸੋ ਇਸ ਕਰਕੇ ਤੁਸੀਂ ਆਪਣੀ ਇਸ ਜੋ ਕੀਤੀ ਗਲਤੀ ਨੂੰ ਸਵੀਕਾਰ ਕਰਦੇ ਹੋਏ ਆਪਣਾ ਕਾਲੇ ਕਾਨੂੰਨ ਨੂੰ ਵਾਪਸ ਲਓ, ਅਤੇ ਜਿਹਦੇ ਨਾਲ ਇਹ ਸਾਰਾ ਹਿੰਦੁਸਤਾਨ ਸਾਡਾ ਸਹੀ ਚੱਲ ਸਕੇ। ਸੋ ਮੇਰੀ ਇੰਨੀ ਹੀ ਬੇਨਤੀ ਆ, ਮੋਦੀ ਸਾਹਿਬ ਫਿਰ ਵੀ ਇੱਕ ਵਾਰੀ ਵਿਚਾਰ ਕਰੋ, ਇਹ ਕਾਨੂੰਨ ਤੁਸੀਂ ਅੱਜ ਵਾਪਸ ਲਓ ਜਾਂ ਕੱਲ੍ਹ ਲਓ, ਮਹੀਨੇ ਬਾਅਦ ਤੁਹਾਨੂੰ ਵਾਪਸ ਲੈਣਾ ਹੀ ਪੈਣਾ, ਅਤੇ ਕਾਨੂੰਨ ਵਾਪਸ ਲਏ ਬਿਨਾਂ ਤੁਹਾਡਾ ਛੁਟਕਾਰਾ ਹੈ ਨਹੀਂ। ਸੋ ਇਸ ਕਰਕੇ ਅਸੀਂ ਸਾਰੇ ਹਿੰਦੁਸਤਾਨ ਵਾਸੀ ਅਸੀਂ ਕਿਸਾਨਾਂ ਦੇ ਨਾਲ ਹਾਂ। ਅੱਜ ਅਸੀਂ ਪੂਰਨ ਤੌਰ 'ਤੇ ਅਸੀਂ ਆਪਣੀ ਇੰਡਸਟਰੀ ਵੀ ਬੰਦ ਕੀਤੀ ਹੋਈ ਆ, ਸ਼੍ਰੋਮਣੀ ਅਕਾਲੀ ਦਲ ਦੀ ਕਾਲ 'ਤੇ ਅਸੀਂ ਸਾਰੇ ਅਕਾਲੀ ਦਲ ਦੇ ਲੁਧਿਆਣੇ ਦੀ ਲੀਡਰਸ਼ਿਪ ਸਾਰੀ ਅਸੀਂ ਸੜਕਾਂ 'ਤੇ ਬੈਠੇ ਹਾਂ, ਅਤੇ ਅਸੀਂ ਇਹ ਜਿਤਲਾਉਣਾ ਚਾਹੁੰਦੇ ਹਾਂ ਕਿ ਜੋ ਤੁਸੀਂ ਕੀਤਾ ਹੈ ਗਲਤ ਹੈ, ਤੁਸੀਂ ਇਸ ਨੂੰ ਠੀਕ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਤਸਵੀਰਾਂ ਦੇਖੀਆਂ ਪੂਰੇ ਦੇਸ਼ ਦੇ ਅੰਦਰ ਔਰ ਪੰਜਾਬ ਦੇ ਅੰਦਰ ਵੀ ਸਾਰਾ ਕੁਝ ਬੰਦ ਹੈ ਔਰ ਸਾਰੇ ਲੋਕ ਕਿਸਾਨਾਂ ਦਾ ਸਮਰਥਨ ਕਰ ਰਹੇ ਆ। ਹੁਣ ਤਾਂ ਮੈਨੂੰ ਲੱਗਦਾ ਵੀ ਕੇਂਦਰ 'ਤੇ ਜੋ ਵੀ ਦਬਾਅ ਕਿਸਾਨਾਂ ਨੇ ਪਾਉਣਾ ਸੀ ਅੱਜ ਪਾ ਦਿੱਤਾ, ਤਾਂ ਕਿ ਉਹਨਾਂ ਨੂੰ ਪਤਾ ਲੱਗ ਜਾਏ ਵੀ ਕੱਲ੍ਹ ਦੀ ਜਿਹੜੀ ਮੀਟਿੰਗ ਹੈ ਉਹਦਾ ਹੁਣ ਕੋਈ ਨਾ ਕੋਈ ਸਿੱਟਾ ਸਰਕਾਰ ਜ਼ਰੂਰ ਕੱਢੂਗੀ।
कैमरामैन मोहन के साथ राजेश मेहरा, सिटी होम न्यूज लुधियाना। खबरों से जुड़े रहने के लिए बेल आइकन दबाएं और सब्सक्राइब करें सिटी होम न्यूज।